ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕਮ। ਜੀ ਆਇਆਂ ਨੂੰ ਰੈਕਸ ਕਿਚਨ ਵਿੱਚ ਸਾਰੇ ਦੋਸਤਾਂ ਨੂੰ ਖੁਸ਼ ਆਮਦੀਦ। ਅੱਜ ਅਸੀਂ ਚਾਈਨੀਜ਼ ਚਾਵਲ ਬਣਾ ਰਹੇ ਹਾਂ, ਸਬਜ਼ੀਆਂ ਵਾਲੇ ਚਾਵਲ। ज़रा ज़्यादा ਮਹਿਮਾਨਾਂ ਵਾਸਤੇ ਬਣਾਵਾਂਗੇ। ਤਕਰੀਬਨ 2.5 ਕਿਲੋ ਚਾਵਲ ਅੱਜ ਅਸੀਂ ਪਕਾ ਰਹੇ ਹਾਂ ਅਤੇ ਸ਼ਾਦੀਆਂ ਵਾਲੇ ਸਟਾਈਲ 'ਚ ਪਕਾਵਾਂਗੇ। ਇਹ ਚਾਵਲ ਅਸੀਂ ਓਪਨ ਏਅਰ ਪਕਾ ਰਹੇ ਹਾਂ, ਵੱਡੇ ਪਤੀਲੇ ਵਿੱਚ। ਅਤੇ ਆਓ ਫਿਰ ਚਾਈਨੀਜ਼ ਚਾਵਲ ਬਣਾਉਣੇ ਸ਼ੁਰੂ ਕਰੀਏ। ਸਭ ਤੋਂ ਪਹਿਲੇ ਪਤੀਲੇ ਵਿੱਚ ਅਸੀਂ ਤਕਰੀਬਨ 200 ਗ੍ਰਾਮ ਆਇਲ ਪਾ ਕੇ ਉਹਨੂੰ ਥੋੜ੍ਹਾ ਗਰਮ ਕਰਦੇ ਹਾਂ। ਤਕਰੀਬਨ 4 ਚਮਚ ਸੋਇਆ ਸਾਸ ਪਾ ਲੈਂਦੇ ਹਾਂ। ਸੋਇਆ ਸਾਸ ਨੂੰ 1-2 ਮਿੰਟ ਪਕਾਉਣ ਤੋਂ ਬਾਅਦ ਅਸੀਂ 2 ਚਮਚ ਕਾਲੀ ਮਿਰਚ ਪਾਊਡਰ ਦੇ ਅਤੇ 2 ਚਮਚ ਸਫੈਦ ਮਿਰਚ ਪਾਊਡਰ ਦੇ ਪਾ ਲੈਂਦੇ ਅਤੇ ਇਹਨੂੰ ਥੋੜ੍ਹੀ ਦੇਰ ਭੁੰਨ ਲੈਂਦੇ ਹਾਂ। ਸਾਡੀਆਂ ਮਿਰਚਾਂ ਥੋੜ੍ਹੀ ਦੇਰ ਭੁੱਜ ਗਈਆਂ। ਹੁਣ ਸਭ ਤੋਂ ਪਹਿਲੇ ਅਸੀਂ ਇਹਦੇ ਵਿੱਚ 200 ਗ੍ਰਾਮ ਮਟਰ ਪਾਵਾਂਗੇ, ਕਿਉਂਕਿ ਮਟਰ ਅਸੀਂ ਬੋਇਲ ਨਹੀਂ ਕੀਤੇ। ਇਹਨੂੰ ਸਭ ਤੋਂ ਪਹਿਲੇ ਪਾ ਕੇ ਥੋੜ੍ਹਾ ਜਿਹਾ ਪਕਾ ਲੈਂਦੇ ਹਾਂ। ਅਤੇ ਹੁਣ ਅਸੀਂ ਗਾਜਰਾਂ ਬਾਰੀਕ ਕੱਟੀਆਂ ਹੋਈਆਂ ਉਹ ਵੀ ਪਾ ਲੈਂਦੇ ਹਾਂ ਅਤੇ 3-4 ਮਿੰਟ ਇਹਨਾਂ ਦੋਨਾਂ ਸਬਜ਼ੀਆਂ ਨੂੰ ਅਸੀਂ ਪਕਾ ਲੈਂਦੇ ਹਾਂ ਤਾਂ ਕਿ ਥੋੜ੍ਹੀ ਜਿਹੀ ਨਰਮ ਹੋ ਜਾਣ। ਚਾਰ ਚਮਚ ਨਮਕ ਦੇ ਸ਼ਾਮਿਲ ਕਰ ਲਓ। ਇਹਦੇ ਵਿੱਚ 2 ਚਮਚ ਸਿਰਕੇ ਦੇ ਪਾ ਲਓ ਹੁਣ, ਅਤੇ 4-5 ਮਿੰਟ ਸਬਜ਼ੀਆਂ ਨੂੰ ਮਜ਼ੀਦ ਪਕਾ ਲਓ ਤਾਂ ਕਿ ਸਬਜ਼ੀਆਂ ਖਾਸ ਤੌਰ 'ਤੇ ਮਟਰ ਸਾਡੇ ਅੱਛੀ ਤਰ੍ਹਾਂ ਗਲ ਜਾਣ। ਸਾਡੀਆਂ ਸਬਜ਼ੀਆਂ ਅੱਛੀ ਤਰ੍ਹਾਂ ਗਲ ਗਈਆਂ। ਅਸੀਂ ਪਾਣੀ ਸ਼ਾਮਿਲ ਕਰਾਂਗੇ। ਅਸੀਂ ਚਿਕਨ ਬੋਇਲ ਕੀਤਾ ਸੀਗਾ, ਉਹਦੀ ਯਖਣੀ ਥੋੜ੍ਹੀ ਜਿਹੀ ਬਚੀ ਹੋਈ ਹੈ। ਸਭ ਤੋਂ ਪਹਿਲੇ ਅਸੀਂ ਉਹ ਯਖਣੀ ਪਾ ਲੈਂਦੇ ਹਾਂ। ਉਸ ਤੋਂ ਬਾਅਦ ਜਿੰਨਾ ਪਾਣੀ ਕਮ ਹੈ ਉਹ ਆਮ ਸਾਦਾ ਪਾਣੀ ਪਾ ਲੈਂਦੇ ਹਾਂ।
ਤੇ ਨਾਲ 5-6 ਮਿਰਚਾਂ ਪਾ ਦਿਓ ਤੇ ਪਾਣੀ ਨੂੰ ਬੋਇਲ ਹੋਣ ਦਾ ਇੰਤਜ਼ਾਰ ਕਰੋ। ਪਾਣੀ ਬੋਇਲ ਹੋਣਾ ਸ਼ੁਰੂ ਹੋ ਗਿਆ। ਹੁਣ ਅਸੀਂ ਇਹਦੇ ਵਿੱਚ 2.5 ਕਿਲੋ ਚਾਵਲ ਬਾਸਮਤੀ ਉਹ ਪਾਉਂਦੇ ਹਾਂ ਤੇ ਜਿਹੜੇ ਅਸੀਂ ਤਕਰੀਬਨ ਅੱਧਾ ਘੰਟਾ ਪਹਿਲੇ ਪਾਣੀ 'ਚ ਭਿਓਂ ਕੇ ਰੱਖੇ ਸੀ। ਚਾਵਲ ਪਾ ਕੇ ਤੇ ਪਾਣੀ ਨੂੰ ਖੁਸ਼ਕ ਹੋਣ ਦਿਓ। ਜਦੋਂ ਪਾਣੀ ਚਾਵਲਾਂ ਦਾ ਖੁਸ਼ਕ ਹੋ ਜਾਏਗਾ ਤੇ ਫਿਰ ਅਸੀਂ ਦਮ ਲਾਵਾਂਗੇ। ਇਸ ਦੌਰਾਨ ਤੁਸੀਂ ਨੇ 1-2 ਦਫਾ ਚਾਵਲਾਂ ਨੂੰ ਹਿਲਾ ਦੇਣਾ। ਐਸਾ ਐਸਾ ਹਿਲਾਣਾ ਹੈ ਤਾਂ ਕਿ ਚਾਵਲ ਟੁੱਟਣ ਨਾ। ਚਾਵਲਾਂ 'ਚੋਂ ਪਾਣੀ ਤਕਰੀਬਨ ਖੁਸ਼ਕ ਹੋ ਗਿਆ ਤੇ ਹੁਣ ਅਸੀਂ ਜਿਹੜੇ ਚਿਕਨ ਨੂੰ ਬੋਇਲ ਕਰਕੇ ਰੱਖਿਆ ਸੀ ਉਹਦੇ ਬਰੀਕ ਬਰੀਕ ਰੇਸ਼ੇ ਕਰਕੇ ਸਭ ਤੋਂ ਪਹਿਲੇ ਉਹ ਪਾ ਲੈਣੇ। ਤੇ ਨਾਲ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਪਾ ਲਓ ਤੇ ਬਰੀਕ ਕੱਟੀ ਹੋਈ ਬੰਦ ਗੋਭੀ ਵੀ ਪਾ ਲਓ ਤੇ ਚਾਵਲਾਂ ਨੂੰ ਦਮ ਲਗਾ ਦਿਓ। ਕੋਈ ਕੱਪੜਾ ਵਗੈਰਾ ਰੱਖ ਲਓ ਉੱਤੇ ਤੇ ਢੱਕਣ ਦੇ ਦਿਓ। ਢੱਕਣ 'ਤੇ ਕੋਈ ਵਜ਼ਨ ਵਗੈਰਾ ਰੱਖ ਦਿਓ ਤਾਂ ਕਿ ਸਟੀਮ ਜਿਹੜੀ ਸਾਡੀ ਜ਼ਿਆਦਾ ਬਾਹਰ ਨਾ ਨਿਕਲੇ। ਤਕਰੀਬਨ 12-13 ਮਿੰਟ ਅਸੀਂ ਦਮ ਲਾਵਾਂਗੇ। ਦਮ ਸਾਡਾ ਮੁਕੰਮਲ ਹੋ ਗਿਆ। ਹੁਣ ਚੈੱਕ ਕਰਦੇ ਹਾਂ। ਮਾਸ਼ਾਅੱਲਾ ਚਾਵਲ ਸਾਡੇ ਬਹੁਤ ਅੱਛੇ ਬਣੇ ਆ। ਬੜੀ ਅੱਛੀ ਖੁਸ਼ਬੂ ਆ ਰਹੀ ਹੈ। ਅਗਰ ਜ਼ਿਆਦਾ ਮਹਿਮਾਨ ਜਦੋਂ ਆਉਣ ਚਾਵਲ ਇਸ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕਰਨਾ, ਇਨਸ਼ਾਅੱਲਾ ਬਹੁਤ ਅੱਛੇ ਬਣਨਗੇ। ਵੀਡੀਓ ਪੂਰੀ ਦੇਖਣ ਦਾ ਬਹੁਤ ਸ਼ੁਕਰੀਆ। ਖੁਦਾ ਹਾਫਿਜ਼।